दसो यार, सवेर दा साडे पिछे पिया उल्लू दा पट्ठा। पट्ठे पुठे पांदा कोई नहीं, कट्ठे कुठे करी जा रहा है। चलो भाई सिग्नल हो गया, अगले चौंक च चलो, इहदी भूआ बैठी है ना उत्थे। यार मेरिया ते तोड़ तोड़ के लत्तां थक गईयां ने। ते मामा असी मोटरसाइकिल ते जान डे आं। बाजी फिर पिछे आ गया जे। तू दुआ कर किसे टाइम मेरे अगे आ जाए। यार किसे कोल वजीरे आला शबाज शरीफ दा नंबर हैगा? की कहना भाजी? ओनू कहना जरा इहदा भी नोटिस लवे। ओ इमरान तू तंग आए हो या असी इस इंसान तू तंग आए हो या? यार मेनू समझ नहीं आउण डी इहदे कोल असी डरदे क्यों पए आ। इहदे कोलो नहीं, इहदे असले कोलो डर लगण डे आ। चुप कर यार, लगदा हुण जान छुट गई। ना पुत्तर, उदों तक जान नहीं छुटनी जदों तक इह शैतान खुल्ला फिरदा। मां हिसाब ला लिया, इह नहीं सानू टिकण देगा। तू वेखी इस ईदे नू इन्ना घाटा पैणा, अगले साल बकरे नहीं पट्ठे बेचेगा। मेरी बस हो गई है। आई बेटा लग गया ई टैग। हुण ते पुत तू किसे टूल प्लाजे ते भी नहीं रुकेगा। ओए सारे नालों घट साडा रेट क्यों लगदा? ओ इसलिए असी ज्यादा पढ़े लिखे नहीं होंदे। इहदा कोई हल पुत इही है कि अगली नस्ल नू पढ़ा लो। ओ चला जा यार, जे रेट नहीं लगदा ते अख ते लगन दे। बाजी अंदर दी गल दसा, कल मंडी दा रेट डिग जाना जे। मेरे आलो सारे अच्छे ते गंदे बच्चियां नू ईद मुबारक। असी बहुत जल्द आ रहे हैं तुहाडे घर खल लवान वास्ते। ऐ मालिक मेरा बहुत अच्छा है, मैनू प्यार करदा, मैनू पट्ठे पांदा है। फिटे मुँह तेरा। मेरी बहू दी वजह तू छेती गाक ते की चोर भी नहीं हाथ पाउंदा। खबरदार, जे किसे कसाई ने रेट बताया मैं बोल के कमार देनी। ते छुरिया जरा तो के इस्तेमाल करना, ओ ना होवे मैनू हेपेटाइटिस हो जाए। ओए हट जा मौलवी, वेड़ा चेक कर रहे हैं कि मंजी ठोक रहे हैं। एहो जे बंदे अक्सर कुर्बानी दे टाइम कसाई नू गलत तकबीर दस के कुट खा लेंदे आ। एक ते ए बंदा हर टाइम मैनू नत्थ पाई रखदा, पत्नी नूरी नत्थ दी फुफी दा पुत्तर आ। मेरा मालक वेख लो, अल्लाह ही मालक। ओए उठो ए। की गल आ? ओ तेनू नहीं किया ओनू किया, उठो ए खड़ा हो। ਆ ਮਾਣੀ ਬਣਾ ਥੱਲੇ ਕੀੜੀਆਂ ਲੜਦੀਆਂ ਵਾਲਾ। ਇਹਨੂੰ ਕਹਿੰਦੇ ਆ ਊਂਟ ਪਹਾੜ ਤੇ ਲਿਆਇਆ। ਓਏ ਜ਼ਾਲਮੋ ਮੇਰਾ ਹੱਥ ਖੋਲ ਦਿਓ, ਮੈਂ ਨੱਕ ਤੇ ਖਾਰਜ ਕਰਨੀ ਆ। ਇੱਕ ਮਿੰਟ ਸਬਰ ਕਰ, ਸਬਰ ਕਰ ਮੇਰਾ ਪੁੱਤ, ਸਬਰ ਕਰ, ਠਹਿਰ ਜਾ। ਹਾਂ ਵੀ ਮੱਲਿਆ ਲਿਓ, ਜੇ ਕਹੋ ਤੇ ਇਹਦਾ ਹੱਥ ਖੋਲ ਦਈਏ। ਖੋਲ ਦੇ, ਇਹਨੇ ਫਿਰ ਮੇਰੇ ਪੈਸੇ ਕੱਢ ਲੈਣੇ ਆ। ਓਏ ਸੂਫੀ ਯਾਰ, ਕੁਰਬਾਨੀ ਰਹਿਣ ਦੇ, ਮੇਰੇ ਕੋਲ ਹੱਥ ਜੋੜ ਕੇ ਦੁਆ ਕਰਾ ਲਾ। ਓਏ ਖੋਲ ਦੇ, ਵੇਖ ਲਾ ਬੱਚੇ ਮੇਰੇ ਨਾਲ ਹੱਥ ਮਿਲਾਉਣਾ ਚਾਹੁੰਦੇ ਆ। ਨਾ ਮੇਰਾ ਤੂੰ ਹੱਥ ਖੋਲਦਾ, ਨਾ ਰੱਸੀ ਛੱਡਦਾ, ਬੰਦਾ ਕਿ ਥਾਣੇਦਾਰ ਆ। ਓਏ ਛੱਡ ਦੇ ਮੌਲਵੀ, ਮੇਰੇ ਨਾਲ ਪਹਿਲੇ ਕਿਤੇ ਤੂੰ ਨਾ ਉੱਤੇ ਚੱਲ ਜਾਈ। ਓਏ ਮੱਲੇ ਵਾਲਿਓ, ਮੇਰੀ ਹੈਲਪ ਕਰੋ, ਇਹਦੇ ਆਗੇ ਨਾ ਲੱਗੋ। ਮੇਰੇ ਕੋਲੋਂ ਕਸਮ ਲੈ ਲਓ, ਇਹਨੇ ਤੁਹਾਡੇ ਵਾਲੇ ਇੱਕ ਬੋਟੀ ਵੀ ਨਹੀਂ ਕੱਲਣੀ। ਸੋਹਣਿਆ ਥੋੜਾ ਪਾਣੀ ਪਿਆ ਦੇ, ਜ਼ਾਲਮਾ ਥੋੜਾ ਜੰਤਰ ਖਵਾ ਦੇ। ਯਾਰ ਮੇਰਾ ਗਾਣਾ ਪਸੰਦ ਨਹੀਂ ਆਇਆ ਤੁਹਾਨੂੰ? ਹਾਲਾਂਕਿ ਹਮੇਸ਼ ਨਾਲੋਂ ਤੇ ਸੋਹਣਾ ਗਾਇਆ ਸੀ। ਮੇਰੇ ਖਿਆਲ 'ਚ ਇਹਨਾਂ ਨੂੰ ਬੱਕਰਾ ਰਾਗ ਦੀ ਸਮਝ ਨਹੀਂ ਹੈਗੀ। ਮੇਰਾ ਤਾਂ ਉਦੋਂ ਲੱਗਾ ਜੇ। ਓਏ ਭਾਅ, ਇਹ ਕਿਹੜੇ ਇਲਾਕੇ ਦਾ ਬੱਕਰਾ ਵਾ ਜਨਾਬ? ਤੁਸੀਂ ਕੁਰਬਾਨੀ ਕਰਨੀ ਹੈ ਜਾਂ ਕਿਸੇ ਮੇਲੇ 'ਚ ਲਵਾਉਣਾ ਵਾ? ਜਨਾਬ ਇਹ ਦੋਵਾਂ ਦੇ ਲਾਇਕ ਨਹੀਂ। ਏਡੀ ਵੱਡੀ ਰੱਸੀ ਆ, ਫਿਰ ਮੈਨੂੰ ਕੰਨ ਤੂੰ ਫੜਿਆ? ਦੱਸੋ ਜਾਨਵਰ ਇਹ ਆ ਕਿ ਮੈਂ ਆ? ਯਾਰ ਤੂੰ ਮੈਨੂੰ ਘਰ ਦਾ ਡਰੈਸ ਦੇ ਦੇ, ਮੈਂ ਆਪੇ ਆ ਜਾਂਦਾ ਵਾਂ। ਓਏ ਇਹਨੂੰ ਕਹਿ ਦੇ ਮੈਂ ਨਹੀਂ ਹਾਰ ਪਵਾਉਣਾ। ਓਏ ਦਵਾ ਹੋ ਜਾ, ਮੈਂ ਨਹੀਂ ਪਵਾਉਣਾ। ਆ ਵੱਡੇ ਭਾਏ ਨਾ, ਆ ਬੱਕਰੇ ਦੇ ਗਲੇ 'ਚ ਹਾਰ ਕਿਉਂ ਪਾਉਂਦੇ ਆ? ਬੇਟਾ ਇਹ ਹਾਰ ਨਹੀਂ, ਕਸਾਈ ਵਾਸਤੇ ਬਾਹਰ ਕੋਡ ਆ। ਉਹ ਕਾਹਦੇ ਵਾਸਤੇ? ਕਿ ਇੱਥੋਂ ਰੱਖ ਕੇ ਚੋਰੀ ਫੇਰਨੀ ਹੈ। ਲੈ ਲੈ ਭਾਏ ਨਾ, ਮੇਰੇ ਤੋਂ ਹੱਥ ਚੁੱਕ ਲਓ, ਜਿੱਥੇ ਤੁਸੀਂ ਰੱਖੇ ਆ ਇੱਥੇ ਮੈਂ ਪੈਸੇ ਰੱਖਦਾ ਵਾਂ। ਜਿੰਨਾ ਮੈਂ ਤੇ ਇਸ ਲਈ ਹੱਥ ਰੱਖਿਆ ਸੀ ਕਿ ਮੈਨੂੰ ਪਤਾ ਲੱਗਾ ਤੂੰ ਪਿਛਲੇ ਸਾਲ ਯਤੀਮ ਹੋ ਗਿਆ ਸੀ। ਅਮੀ ਜੀ। ਹਾਂ ਪੁੱਤਰ। ਅੱਬੂ ਕਿੱਥੇ ਗਏ? ਬੇਟਾ ਅੱਬੂ ਉੱਤੇ ਦੀ ਟਿਕਟ ਕਟਾਉਣ ਗਏ ਆ। ਅੰਮੀ ਉੱਤੇ ਜਾਣ ਵਾਸਤੇ ਕਿੰਨੇ ਪੈਸੇ ਚਾਹੀਦੇ ਆ? ਬੇਟਾ ਉੱਤੇ ਵਾਸਤੇ ਪੈਸੇ ਨਹੀਂ, ਦੋ ਦੰਦ ਚਾਹੀਦੇ ਆ। ਲੈ ਜਾਓ ਮਗਰੋਂ, ਹੁਣ ਮੈਨੂੰ ਸਵਾਲ ਨਾ ਕਰਨਾ। ਅੰਮੀ ਕੁਰਬਾਨੀ ਕਿੱਦਾਂ ਹੁੰਦੀ ਏ? ਉਹ ਤਾਂ ਮੈਨੂੰ ਨਹੀਂ ਪਤਾ। ਕਿਉਂ? ਕਿਉਂਕਿ ਇਹ ਦੱਸਣ ਵਾਸਤੇ ਬੇਟਾ ਕੋ ਵਾਪਸ ਹੀ ਨਹੀਂ ਆਇਆ। ਅੰਮੀ ਤੇਰੀ ਕੁਰਬਾਨੀ ਨਹੀਂ ਹੁੰਦੀ? ਨਹੀਂ ਪੁੱਤ, ਹੁਣ ਹਕੂਕੇ ਨਿਸਵਾਂ ਦਾ ਬਿੱਲ ਪਾਸ ਹੋ ਗਿਆ। ਓਏ ਬਾਂਦਰਾ! ਓਏ ਮਾਰਦਾ ਹੀ ਓਏ! ਤੇ ਫਿਰ ਮੇਰੀ ਡਿੱਗੀ ਨਾਲ ਨਾ ਖੜਕਾ। ਓਏ ਹਮੇਸ਼ਾ ਛੇੜਦਾ ਹੀ ਰਹਿਣਾ, ਈਦ ਤੇ ਬੱਕਰਿਆਂ ਨੂੰ ਤੇ ਸਾਰਾ ਸਾਲ ਕੁੜੀਆਂ ਨੂੰ। ਚਾਚਾ ਬੱਕਰਾ ਚਾਹੀਦਾ। ਕਿੱਦਾਂ ਦਾ? ਬਸ ਤਿੰਨ ਕੰਨਾਂ ਵਾਲਾ ਹੋ ਜਾਏ। ਓਏ ਸ਼ੀਸ਼ਾ ਲਿਆਈ? ਸੋਰੀ, ਦੋ ਕੰਨਾਂ ਵਾਲਾ। ਜਲਦੀ ਸਮਝ ਗਿਆ।
ਸਾਡੇ ਕੋਲ ਦੋ ਕੰਨਾਂ ਵਾਲੇ ਵੀ ਆ, ਦੋ ਸਿੰਘਾਂ ਵਾਲੇ ਵੀ ਆ, ਇੱਕ ਪੂੰਛ ਵਾਲੇ ਵੀ ਆ, ਤੈਨੂੰ ਕਿੱਦਾਂ ਦਾ ਚਾਹੀਦਾ? ਮੈਨੂੰ ਦਾੜੀ ਮੋਛ ਵਾਲਾ ਚਾਹੀਦਾ। ਦਾੜੀ ਮੋਛ ਵਾਲਾ ਬੱਕਰਾ ਤੇ ਤੈਨੂੰ ਕਿਦੋਂ ਨੀ ਲੱਭਣਾ? ਤੂੰ ਇੰਜ ਕਰ ਫਿਰ ਮੈਨੂੰ ਹੀ ਲੈ ਜਾ। ਠੀਕ ਆ, ਹੁਣ ਫੋਟੋ ਖਿੱਚ ਲਾ। ਅਜੇ ਭੈਣ ਪੱਠੇ ਖਾ ਲੋ। ਕੰਨ ਛੱਡਦੇ ਨਹੀਂ ਵਿਕਦਾ, ਮੇਰਾ ਕੀ ਕਸੂਰ ਆ? ਘੁਮਾਈ ਜਾਨਾ ਮਰੇ, ਥੋੜੇ ਪੈਸੇ ਮੰਗ ਲਾ। ਹਾਂ ਦੇਵੇ ਨੂੰ ਪਾਰੋ ਤੂੰ ਦੂਰ ਕਰਤਾ, ਮੈਨੂੰ ਬੜਾ ਸਜਾਇਆ, ਮੈਂ ਡੈਮ ਬਣਵਾਇਆ। ਮੇਰੇ ਦੋਸਤੋ, ਐਸ ਈਦ ਤੇ ਵਿਹੜੇ ਰਹਿਣ ਦਿਓ, ਬੱਕਰੇ ਕਰ ਲਓ। ਓਏ ਆਰਾਮ ਨਾਲ ਖਿੱਚੋ, ਡੈਂਟ ਪੈ ਜਾਂਦੇ ਹੀ। ਸ਼ਾਹਰੁਖ ਲੱਗ ਰਿਹਾ ਨਾ ਭਾਜੀ? ਮੇਰਾ ਭਰਾ ਲੈ ਲਓ ਸਸਤਾ ਜੇ। ਆ ਮੇਰਾ ਮਾਲਕ ਵੇਖ ਲਓ, ਮੂੰਹ ਇੰਜ ਜਿਵੇਂ ਨਾਨ ਵਾਲਾ ਡੱਬਾ ਹੁੰਦਾ। ਭਰਾਵਾ ਤੂੰ ਲੈਣਾ ਤੇ ਹੈ ਨੀ ਗਾ, ਮੈਨੂੰ ਥੋੜੀ ਜੀ ਖਾਰਿਜ ਕਰ ਦੇ ਉੱਤੇ ਇੱਥੇ। ਮੈਂ ਚੋ ਗੋਸ਼ਤ ਗੋਸ਼ਤ ਨੀ ਨਿਕਲਣਾ, ਮੈਂ ਤੁਹਾਨੂੰ ਪਹਿਲੇ ਦੱਸਦਾ। ਹਾਂਜੀ, ਵੈਸੇ ਪਾਕਿਸਤਾਨ ਚ ਜ਼ਿੰਦਗੀ ਕੋਈ ਨੀ ਹੈ। ਹਟ ਜਾਓ, ਇਹ ਸ਼ੈਤਾਨ ਦੇ ਬੱਚਿਓ। ਮੈਨੂੰ ਤੇ ਪਿੰਡ ਦਾ ਛੱਪੜ ਬੜਾ ਯਾਦ ਆ ਰਿਹਾ। ਓਏ ਉੱਡੂ ਦੇ ਪੱਠੇ, ਆਪਣੇ ਪੱਠੇ ਖਾ। ਇਹ ਜਿੰਨੇ ਪੈਸੇ ਸਾਡੇ ਮਾਲਕ ਮੰਗਦਾ ਉਹਨੂੰ ਤਾਂ ਨਹੀਂ, ਸਾਨੂੰ ਸ਼ਰਮ ਆ ਜਾਂਦੀ ਹੈ। ਉਹ ਮਰੋ ਪੱਠੇ ਖਵਾਣੇ ਨਹੀਂ ਤੇ ਵਿਖਾ ਹੀ ਦਿਓ। ਇਹ ਤੇ ਸ਼ਕਲੋਂ ਹੀ ਗਰੀਬ ਆ, ਚਿੰਗੀ ਦਾ ਕਿਰਾਇਆ ਵੀ ਮੈਨੂੰ ਹੀ ਦੇਣਾ ਪੈਣਾ। ਓਏ ਉੱਠ ਓਏ, ਪਰਸੋਂ ਦਾ ਸੁੱਤਾ, ਉੱਠ ਕੇ ਈਦ ਮੁਬਾਰਕ ਹੀ ਕਹਿ ਦੇ। ਓਏ ਸਮਾਂ ਟੀਵੀ ਵਾਲੇ ਆਏ? ਅੱਛਾ, ਆ ਜਾ ਫਿਰ ਆਪਾਂ ਆਪਣੀ ਜਗ੍ਹਾ ਤੇ ਖਲੋਈਏ ਜਾ ਕੇ। ਇੱਥੇ ਕੋਈ ਡਰਾਮਾ ਨਹੀਂ ਕਰਨਾ। ਓਏ ਮੇਰੇ ਭਾਅ ਨੂੰ ਪੁੱਛ ਲਾ ਕਾ। ਚੱਲ ਮੈਂ ਫਿਰ ਤੈਨੂੰ ਕਹਿ ਲੈਣਾ। ਓਏ ਨਾ ਲਾ ਲੋ ਯਾਰ, ਤੂੰ ਲੜੀ ਜਾਨੇ ਪਰੇ ਹੋ ਪਰੇ ਹੋ। ਚਾਚੂ ਤੂੰ ਵਿੱਚ ਮੇ ਨਾ ਹੋ, ਜਰਾ ਤੂੰ ਸਾਈਡ ਤੇ ਹੋ ਜਾ। ਸਾਨੂੰ ਬਾਈ ਰੁਕੋ ਜਰਾ। ਓਏ ਤੂੰ ਸਾਡੀ ਲੜਾਈ ਦੇ ਵਿੱਚ ਨਾ ਹੋ, ਐਵੇਂ ਛਿੰਦ ਥਾਏ ਨਾ ਮੇਰੇ ਤੋਂ ਚੱਲ ਦਫਾ ਹੋ ਜਾ ਤੂੰ। ਓਏ ਬੜੋਂ ਕੀ ਦੁਆਏ ਲੇਤੇ ਹੋਤੇ ਹੈ, ਜਾ ਮੇਰਾ ਪੁੱਤਰ ਅੱਲਾ ਤੁਮੇ ਮਹਿੰਗੇ ਦਾਮ ਬਿਕਵਾਏ। ਓ ਚੱਲ ਜੇ ਮੇਰੇ ਨਾਲ ਲੜਦਾ ਨਾ ਤਾਂ ਮੈਂ ਫੇਰ ਤੂੰ ਮੇਰੇ ਨਾਲ ਲੜ, ਮੈਂ ਤੈਨੂੰ ਦੱਸਾਂ। ਬਸ ਬਸ ਮੈਂ ਰਾਜ ਗਿਆ ਭਾਜਨ, ਬਸ ਕਰੋ। ਰਾਜ ਨਹੀਂ ਗਿਆ ਤੂੰ, ਇਹ ਆ ਥੋੜੇ ਜਿਹਾ ਖਾ ਲਾ, ਬਸ ਆ ਲੈ। ਪੈਟਰੋਲ ਦੀ ਟੈਨਸ਼ਨ, ਗੱਲ ਤੇ ਕਰ, ਤੂੰ ਤੇ ਦਿਲ ਨੂੰ ਹੀ ਲਾ ਲਈ। ਦੇਵਦਾਸ ਫਿਲਮ ਵੇਖੀ ਤੂੰ? ਮੈਂ ਸੁਣਿਆ ਜੀ ਕਿ ਤੁਹਾਨੂੰ ਕੁਰਬਾਨੀ ਤੋਂ ਇੱਕ ਦਿਨ ਪਹਿਲੇ ਛੁਰੀਆਂ ਨਜ਼ਰ ਆਉਣ ਲੱਗ ਪੈਂਦੀਆਂ ਨੇ, ਇਹ ਗੱਲ ਸਹੀ ਆ ਕਿ ਐਵੇਂ ਗੱਲਾਂ ਹੀ ਬਣੀਆਂ? ਉਧਰ ਕੀ ਹੋਇਆ? ਓਏ ਮੈਂ ਮਰ ਗਿਆ। ਓਏ ਓ ਮੈਨੂੰ ਛੁਰੀਆਂ ਨਜ਼ਰ ਆਉਣ ਲੱਗ, ਪਾਣੀ ਲਿਆਓ। ਓਏ ਮੈਨੂੰ ਬਚਾਓ, ਓਏ ਮੈਨੂੰ ਛੁਰੀਆਂ ਨਜ਼ਰ ਆਉਣ ਲੱਗ ਪਈਆਂ, ਕਿਸੇ ਮਿੰਟ ਇੱਕ ਮਿੰਟ ਓਏ ਮੈਨੂੰ ਬਚਾਓ, ਠਹਿਰ ਤਰਾ ਹੈ ਨਹੀਂ। ਓਏ ਨੂੰ ਛੁਰੀ ਫੇਰ ਲੋ ਛੇਤੀ ਛੇਤੀ। ਕਿਹੜੀ ਛੁਰੀ ਓ ਭਾਈ, ਮੈਂ ਤਾਂ ਸ਼ੁਗਰ ਲੱਗਾ। ਤੈਨੂੰ ਛੁਰੀਆਂ ਨਜ਼ਰ ਆਉਂਦੀਆਂ ਨਹੀਂ? ਓਏ ਤੂੰ ਤੇ ਫੀਮੇਲ ਆ, ਆਹੋ ਜਾ ਦਫਾ ਜਾਂ। ਤੂੰ ਤੇ ਗੁੱਸਾ ਹੀ ਕਰ ਗਈ। ਓ ਭਾਈ ਉਹਨਾਂ ਨੂੰ ਰੋਕ, ਤੂੰ ਆਰਾਮ ਨਾਲ ਇੱਥੇ ਬੈਠਾ, ਉਹਨਾਂ ਦਾ ਮੂੰਹ ਵੇਖੀ ਜਾਂਦੇ ਆ, ਉਹ ਲੜ ਲੜ ਕੇ ਮਰੀ ਜਾਂਦੇ ਉਧਰ। ਅਸਲਾਮ ਵਾਲੇਕੁਮ। ਵਾਲੇਕੁਮ ਸਲਾਮ। ਲਓ ਜੀ, ਮੈਨੂੰ ਮੰਡੀ ਦੇ ਵਿੱਚੋਂ ਸਭ ਤੋਂ ਖੂਬਸੂਰਤ ਇਹ ਤੁਹਾਡੇ ਦੋ ਬੱਕਰੇ ਲੱਗੇ ਨੇ, ਤੇ ਕੀ ਵਜ੍ਹਾ ਹੈ? ਵਿਕੇ ਕਿਉਂ ਨਹੀਂ ਹਲੇ ਤੱਕ? ਵਿਕ ਜਾਣੇ ਚਾਹੀਦੇ ਸੀ ਹੁਣ ਤੱਕ ਮੇਰੇ ਸਾਹਿਬ। ਲੋਕਾਂ ਕੋਲ ਪੈਸੇ ਮੌਕਾ, ਜੇ ਪਤਾ ਸੀ ਪੈਸੇ ਮੌਕੇ ਤੇ ਲਿਆਂਦਾ ਕਿਉਂ ਇਹਨਾਂ ਨੂੰ? ਸ਼ਾਤ ਮਾਂ ਕਾ ਪਰ ਨਹੀਂ ਵਿਕੇ। ਕਿਉਂ ਨਹੀਂ ਵਿਕੇ? ਕੀ ਗੱਲ, ਪਲਾਸਟਿਕ ਦੇ ਹੈ? ਇੱਕ ਤੇ ਦੰਦ ਚੋਂ ਲਹੂ ਵਗਦਾ, ਇਸ ਤੋਂ ਦੰਦ ਚੋਂ ਲਹੂ ਵਗਦਾ ਤੇ ਕੀ ਮਤਲਬ? ਸੁਬਾ ਸੁਬਾ ਠਾ ਕੇ ਇਹਨਾਂ ਨੂੰ ਬੁਰਸ਼ ਨਹੀਂ ਕਰਾਉਂਦੇ ਰਹੇ ਤੁਸੀਂ? ਅੱਛਾ ਇਹ ਦੱਸੋ ਵੀ ਇਹ ਦੋਵੇਂ ਆਪਸ ਵਿੱਚ ਲੱਗਦੇ ਕੀ ਨੇ? ਕਜ਼ਨ ਨੇ। ਤੇ ਤੁਸੀਂ ਦੋਵੇਂ? ਅਸੀਂ ਵੀ। ਅੱਛਾ ਅੱਛਾ, ਤੇ ਇਹ ਦੋਵੇਂ? ਪੜਾ ਪੜਾ। ਤੇ ਤੁਸੀਂ ਦੋਵੇਂ? ਅਸੀਂ ਵੀ ਪੜਾ ਪੜਾ। ਮਤਲਬ ਇੱਕ ਤੁਸੀਂ ਭਰਾ ਭਰਾ, ਚਾਰੇ ਜਾਣੇ? ਹਾਂਜੀ ਹਾਂਜੀ। ਚਲੋ ਇੱਕ ਤੋਂ ਦਸ ਤੱਕ ਗਿਣਤੀ ਸੁਣਾ। 1, 2, 3, 4, 5, 6, 7, 8, 9, 10। ਓਏ ਉਰੇ ਆਵਾ, ਗੱਲ ਸੁਣ। ਮੈਨੂੰ ਇਹ ਦੱਸੇ ਨਾ ਵੀ ਤੂੰ ਬੱਕਰਿਆਂ ਦਾ ਨਾਂ ਦਾ, ਮੈਂ ਸਾਰੇ ਖਲੋਤੇ, ਤੂੰ ਕੱਲਾ ਹੀ ਮੰਜੀ ਤੇ ਚੜ ਕੇ ਬੈਠਾ। ਹੈਲੋ ਹੈਲੋ, ਉਹਨੂੰ ਪਤਾ ਹੀ ਨੀ ਵੀ ਬੰਦੇ ਦੇ ਨਾਲ ਗੱਲ ਕਿਸ ਤਰ੍ਹਾਂ ਕਰੀ ਦੀ। ਉਹ ਜਾ ਮੈਂ ਘੋਟੜ ਨਾ ਖਾਲੀ। ਕੀ ਕਿਹਾ? ਆ ਕੈਸੀ ਨਲਕੀ ਵਰਗੀ ਸ਼ਕਲ ਆ ਤੇਰੀ। ਇੱਕ ਮਿੰਟ ਕੰਨ ਦੇ ਵਿੱਚ ਮੇਰੀ ਗੱਲ ਠਹਿਰ, ਇੱਕ ਮਿੰਟ ਇੱਥੇ ਰੱਖ, ਗੱਲ ਸੁਣ ਲਾ। ਮੈਂ ਕਹੀ ਨਾ ਤੇਰੇ ਫਾਇਦੇ ਦੀ ਗੱਲ ਆ ਚੌਰੀ, ਇੱਕ ਮਿੰਟ ਮੇਰੀ ਗੱਲ ਸੁਣ ਲਾ। ਹਿੱਲੀ ਨਾ ਇੱਥੋਂ, ਮੈਂ ਤੈਨੂੰ ਦੱਸ ਦਿੰਦਾ ਗੱਲ ਸੁਣ।
चलो देख दिया जी के ए जोड़ी की दे नसीबा दे बिल्कुल भाई यार जी दी किस्मत च लिखी होई हां जी उन्हें आप ही आ बिल्कुल तुसी ते खिलार के चलो जो जी दी किस्मत च होई उन्हें आप ही ले जानी अस्सलाम वालेकुम जी वालेकुम सलाम किन्ने दा लै के आया बकरा तुहानू 2000 दा 2000 दा वाह वाह यार बड़ा सस्ता नहीं लग गया कैसा फिर सिर्फ 2000 रुपए दा पूरा बकरा किन्ने देता तुहानू जनाब जे ते कोला मैं 28 पहला लेना सी चलो बी सिग्नल हो गया अगले चौक च चलो एदी भूआ बैठी है ना उथे यार मेरिया ते तोड़ तोड़ के लत्ता थक गई ने ते मामा असि मोटरसाइकिल ते जान दे बाजी फिर पिछे आ गया जे तू दुआ कर किसी टाइम मेरे अगे आ जाए यार किसे कोल वजीरे आला शबाज शरीफ दा नंबर हैगा की कहना भाजी ओनू कहना जरा एदा भी नोटिस लवे ओ इमरान तू तंग आए होया असि इस इंसान तू तंग आए होया यार मेनू समझ नहीं आउंदी एदे कोल असि डरदे क्यों पए आ एदे कोलो नहीं एदे असले कोलो डर लगन डया चुप कर यार लगदा हुण जान छुट गई ना पुत्तर उदों तक जान नहीं छुटनी जदों तक ए शैतान खुला फिरदा मां हिसाब ला लिया इहने सानू टिकन देगा तू वेखी इस ईद तेनू इना घाटा पैना अगले साल बकरे नी पठे बेचेगा मेरी बस हो गई है बेटा लग गया ई टैग हुण ते पुत तू किसे टूल प्लाजे ते भी नहीं रुकेगा एक भाई कोल वैड़े दा 15 लाख मंगया मैनू जुगता मारन लग पिया मैनू कहंदा इहदे च BMW दा इंजन आ मैं एक वड्डे मूंह वाला बकरा लभ रहा वा ताकि सारे महल्ले वाले दे मैं मूंह बंद कर सकां कि वेख लो मेरे नाल भी वड्डा मूंह किसे दा हैगा लगदा ऐ कि रिकॉर्ड भी मेरे नाल ही रहना बकरा ते आम आदमी दी पहुंच चो चो इंज निकलिया ऐ जिवें यूनस खान टीम चो नहीं निकलिया होना भी इंज चाहिदा सी घरों ते मैं वेड़ा लेन आया सी लेकिन हुण मैं लीला लेके चला जे लीले जी ने पैसे लेके आया हुंदा ते मेरे ख्याल च मैनू घर केले लेके जाने पैने सी नाजरीन बकरे पट्ठे वेख के खुश हुंदे ने ते बच्चे बकरे दे कान खींच के खुश हुंदे ने इसलिए मंडियां दे विच लिख के लाना चाहिए कि बकरों को बच्चों की पहुंच से दूर रखें भावे को बकरा लेना होवे भावे कोई वैड़ा ते बच्चे छड़ दे नहीं मां प्यो दा खेड़ा कैमरामैन शरीफ मुड्डी दे नाल जरीना छुरी जियो तेज इस्लामाबाद एक ते ए बंदा हर टाइम मैनू नथ पाई रखदा पत्नी नूरी नथ दी फुफी दा पुत्तर आ मेरा मालक वेख लो अल्लाह ही मालक ओए उठो ए की गल आ ओ तेनू नहीं किया ओनू किया उठो ए खड़ा हो और मां नहीं बणा थल्ले कीड़ियां लड़दियां ला एनू कहंदे आ ऊंट पार थल्ले आया ओए जालमो मेरा हाथ खोल दियो मैं नक ते खारिज करनी आ एक मिनट सबर कर मेरा पुत सबर कर ठहर जा हां भी मल्लिया लियो जे कहो ते एदा हाथ खोल दईए खोल दे इन्ने फिर मेरे पैसे कढ लेने आ ओए सूफी यार कुर्बानी रहन दे मेरे कोलो हाथ जोड़ के दुआ करा ला ओए खोल दे वेख ला बच्चे मेरे नाल हाथ मिलाना चाहंदे आ ना मेरा तू हाथ खोलदा ना रस्सी छड़दा बंदा के थानेदार आ ओए छड़ दे मौलवी मेरे नाल पहले किते तू ना उत्ते चल जाई ओए मल्ले वालेओ मेरी हेल्प करो एदे आके ना लगो मेरे कोलो कसम लै लो इन्हें तुहाडे वाले इक बोटी भी नहीं कलनी काशी पिछे होई आ क्यों एहो जे बकरे पहले ढोड मार दे फिर फ्री हो जांदे बंदा बन जा ओए मेरे ते गलत तोमता लाउन दे काशी देखिया ना मैं ढोड मार के तेरी धुन्नी पाड दीती है काशी देखिया ना या अल्लाह इस दुनिया ते कुछ नहीं रह गया ना चोकर ना दाने ना पट्ठे बस एक हेलमेट आला उल्लू दा पट्ठा रह गया जंगा बला के दा हिसाब लाउन दिया सी मेनू भुलाता की अल्लाह भजन बकरा चाहिदा तेरे कोल ते एक ही आ जनाब एक ही बहुत आ ਇਹਦਾ ਕੱਲੇ ਦਾ ਰੇਟ 10 ਦੇ ਬਰਾਬਰ ਆ ਤੇ ਇਹ ਤੁਹਾਡੇ ਭਾਈਵਾਲ ਨੇ ਨਹੀਂ ਪਹਿਲੇ ਬੱਕਰੇ ਸੀ ਆ ਹੁਣੇ ਇਨਸਾਨ ਬਣੇ ਆ ਜਵੇਰ ਦਾ ਮੇਰੇ ਦੰਦ ਹੀ ਵਿਖਾਈ ਜਾਂਦਾ ਮਾਮਾ ਰੇਟ ਹੀ ਘੱਟ ਕਰ ਲਾ ਮੇਰੇ 4 ਦੰਦ ਵਿਖਾ ਕੇ 1,40,000 ਮੰਗ ਲੈਣਾ ਵਾ ਕੀ ਹਾਲ ਆ ਚਾਚਾ ਤੂੰ ਸੁਣਾ ਇੱਕ ਬੱਕਰਾ ਲੈਣਾ ਕਿੱਥੋਂ ਮਿਲੇਗਾ ਬਾਹਰੋਂ ਬੈਂਕ ਤੋਂ ਦਿਆ ਕੀ ਆ
कुकड़ियां। दसो यार सवेर दा साडे पिछे पिया उल्लू दा पट्टा, पट्ठे पुठे पांदा कोई नी, कट्ठे कुठे करी जा रहा है। चलो भाई सिग्नल हो गया, अगले चौंक च चलो, इहदी भूआ बैठी है ना उत्थे। यार मेरिया ते तोड़ तोड़ के लत्तां थक गईयां ने। ते मामा असीं मोटरसाइकिल ते जान दे। बाजी फिर पिछे आ गया जे। तू दुआ कर किसे टाइम मेरे अगे आ जाए। यार किसे कोल वजीरे आला शबाज शरीफ दा नंबर हैगा? की कहना भाजी? ओनू कहना जरा इहदा भी नोटिस लवे। ओ इमरान तू तंग आए हो या असीं इस इंसान तू तंग आए हो या? यार मैनू समझ नहीं आउण दी इहदे कोल असीं डरदे क्यों पए आ? इहदे कोलो नहीं, इहदे असले कोलो डर लगण दे। चुकरा यार लगदा हुण जान छुट गई। ना पुत्तर, उदों तक जान नहीं छुटनी जदों तक इह शैतान खुल्ला फिरदा। मैं हिसाब ला लिया, इहनी सानू टिकन देगा। तू वेखी इस ईद ते इहनू इन्ना घाटा पैणा, अगले साल बकरे नहीं पट्ठे बेचेगा। मेरी बस हो गई आ। बेटा लग गया ई टैग, हुण ते पुत तू किसे टूल प्लाजे ते भी नहीं रुकेगा। चल चल इन्हां नूं 120 ते दड़ा। 120 ते आसी कि BMW वेड़े आ। एक मिनट ठहरी यार, मैं बारो पान खा के आया। अच्छा नहीं, चलो चलो इन्हां ते दो फेरे रहिंदे आ। ओए दो फेरे ते आसी ला लांगे। ये दसो एम्बुलेंस दा इंतजाम है? चल आ जा, हो सकदा दो फेरियां बाद किसे गां नाल साढ़े सत फेरे करा देना। चल फिर। ओए होर तेज नसाओ। ओ मरो इन्ना नसाउणा सी ते सानू एक एक जोड़ी जोगरां दी ला देनी सी। चल चल लै आ, गां खड़े आ ना ते रेट बहुता लगेगा। अच्छा अल्लाह करे तेनू रेट नहीं, तेनू मोशन ही लगन। चलो रुक जा। चलाओ बगे एक फेरा होर लाइए। क्या भाई? ताकि इन्हू बहुते पैसे मिलन ते बहुते डाकू पैण। दसो यार सानू मंडी ले आया के ओलंपिक्स लै के आया? भाई जबान दा तेज आ पर साडा मालक है चंगा। आहो बहुत चंगा, इन्हू 1,000 रुपया वध मिलिया ने, साडा 30 लीटर किसे होर नू दे देना। ओए सारे नालों घट साडा रेट क्यों लगदा? ओ इसलिए असीं ज्यादा पढ़े लिखे नहीं होंदे। इहदा कोई हल? हल पुत इही आ कि अगली नस्ल नू पढ़ा लो। चला जा यार, जे रेट नहीं लगता ते अख ते लगन दे। भाजी अंदर दी गल दसा, कल मंडी दा रेट डिग जाना जे। मेरे आलो सारे अच्छे ते गंदे बच्चियां नू ईद मुबारक। असी बहुत जल्द आ रहे हैं तुहाडे घर खल लवान वास्ते। ऐ मालिक मेरा बहुत अच्छा है, मैनू प्यार करता, मैनू पट्ठे पांदा। फिटे मुँह तेरा। मेरी बहू दी वजह तू छेती गाहक ते की चोर भी नहीं हाथ पाउंदा। खबरदार जे किसे कसाई ने रेट बताया मैं बोल के मार देनी। ते छुरियां जरा धो के इस्तेमाल करना, ओ ना होवे मैनू हेपेटाइटिस हो जाए। ओए हट जा मौलवी, वेड़ा चेक कर रहे हैं कि मंजी ठोक रहे हैं। एहो जे बंदे अक्सर कुर्बानी दे टाइम कसाई नू गलत तकबीर दस के कुट खा लेंदे आ। मैं नहीं जाना ओए, कन्न तू फड़ ली, मैं साइकिल चोर आ। ओ पुत जानवरां नाल जुल्म नहीं करीदा, प्यार नाल ला। शुक्र है इंसाना च एक बंदा भी है। मैं भी नहीं जाना, मैं अम्मी नू दस के नहीं आया। मेरा 2 लाख मंगदे पाए ने, जरा मेरे अल फोकस ते करो। पूरा साल इन्हां ने मैनू कोई पट्ठा नहीं पाया, हमसायां दे खेतां च छड़ दिंदे सी। भाई जान इस वारी बच्चियां नू बकरा जरूर लै के देना, पिछली वारी कईयां ने छिणकना लै के दित्ता सी। ओए तू क्यों दंद कड्डन डिया? दंद ना कड्ड, मंडी च दंद कड्डेगा तो सौदा हो जाऊगा। वैसे भी तेरे नाल सोने मेरे है। अच्छा अच्छा नहीं गल्ला करदा, मेरा मुंह तो छड़ दे। दसो यार कैसी जमहूरियत ते जानवर गल भी नहीं कर सकता। अच्छा अच्छा मेरा गाहक आ गया। चौधरी किन्ने पैसे आ दे? सिर्फ 1 लाख है बेटा, तेनू 1 लाख लानता ही देगा। यार ये तो बहुत रेट है। तुसा की देंदे हो? 10,000। ये थोड़ा है। और मेरा नहीं है, तेरा रेट लाउंडे ही। की गल है, सारे इकट्ठे होके उधर वेखण डाए हो? यार चंद नवे स्टूडेंट आया, उन्होंने कुट पै रही है। हाय मैं मर गया, हाय आदि मंडी आ गया के थाने। ओए मेरा सिंह। ओए खपना पाओ, एडा तू मीका सिंह। यार मेरी जूती बाहर रह गई है। ओए मेरे कोला बेटा मुंह, मैं ते बहाना लाया सी। चाचा मैनू छड़ दे, मेरा हाले शनाख्ती कार्ड नहीं बनिया। पैसे तू पता नहीं कमाने कि नहीं कमाने, गनाह जरूर कमाएगा। मैं तेनू कहा ना कि मैं नहीं जाना। की गल है ते पाउला, आए एना जुलम किते इंडिया दा फौजी ते नहीं। आए मैं ते टीटा, तू मेरे नाल भी वड्डा टीटा। आए जे तू मैनू वेच गया ते मैं तेनू मन्नांगा।
मेरा लक छड़ दे चाचा, तू व्यापारी नहीं तू ते बीमारी आ। आए देखी मैं तेरे गा खराब करदा। ओ मारी लाड़ा बहुत सस्ता बकरा। चाचा 20,000 वाला बकरा तेनू 80,000 दा देन दे, होर की चाहिदा? चल ठीक है, पूछ लो असी ओनू लख दे दता। चाचा तू खुश नसीब है, एडा महंगा तेनू बकरा कित्थों नहीं सी लभना। मगरों ला जा हुण। चाचा एक बकरा दिता, तू दूजा भी लै चला वा। ओह मां समझा तू मैं इको ही आ। चाचा भी ला जा, यकीन कर तेनू महल्ले वाले ने कहना गल्ला ने तेरी जोड़ी ने ला दिती आ। वैसे भी अजकल दो बकरे करने चाहिए आ, फ्रिजा वड्डियां आ गईयां ने। आ गल तू ठीक कीती आ, दे ओनू पैसे, एक होर फ्रिज ला के आउने आ। हां भी जवाना बकरे हैगे आ। हाँ जी भाजी, और गाजरां लाईयां ने। यार ते ए दो किहड़े इलाके दे जानवर आ? ओ मरे तेनू बंदियां दी पछाण नहीं। सोरी यार मैं गौर नाल नहीं वेखिया। मैं तेनू दसदा, जानवर ओ हुंदा जिहदे कोल मोबाइल नहीं हुंदा। हुण तेनू समझ लगी आ, इन्हां बकरियां दे नाल तेनू वी बन देवां। ਉਹ ਗੁੱਸਾ ਨਾ ਕਰੋ ਭਾਜੀ, ਇਹ ਦੱਸੋ ਇਹ ਸਾਰੇ ਬੱਕਰੇ ਵਿਕਣ ਵਾਲੇ ਆ? ਨਹੀਂ ਭਾਏ ਨੇ, ਵਿਕਣ ਵਾਸਤੇ ਨਹੀਂ ਆਏ, ਪੁਲਿਸ ਦੀਆਂ ਭਰਤੀਆਂ ਖੋਲੀਆਂ ਨੇ ਉਹਦੇ ਵਾਸਤੇ ਆਏ ਆ। ਓਏ ਇਹਨੂੰ ਉਠਾ ਤੇ ਸਹੀ। ਮੈਂ ਆਪ ਹੀ ਉੱਠਦਾ, ਅੱਗੇ ਇਹਨੇ ਮੈਨੂੰ ਹੱਥ ਲਾਇਆ, ਮੈਨੂੰ ਨਾਣਾ ਪਿਆ। ਲੈ ਗੌਰ ਨਾਲ ਵੇਖ ਲਾ ਮੈਨੂੰ। ਕੀ ਰੇਟ ਆ ਇਹਦਾ? ਓਏ ਬੱਕਰੇ ਦਾ ਰੇਟ ਵੱਖਰਾ ਹੀ ਤੇ ਛੇੜਨ ਦਾ ਰੇਟ ਵੱਖਰਾ ਹੀ। ਹਾਂ ਵੀ ਚੌਧਰੀ ਮੂੰਹ ਇੱਧਰ ਕਰ ਖਦਰਾ। ਉਹ ਛੱਡੋ ਭਾਜੀ, ਇਹਦਾ ਇੱਕ ਭਰਾ ਵੀ ਆ, ਇੱਧਰ ਵੇਖੋ। ਦਫਾ ਹੋ ਜਾ। ਸੋਰੀ, ਮੈਂ ਤੈਨੂੰ ਪਿਆਰ ਨਾਲ ਗੱਲ ਕੀਤੀ, ਤੂੰ ਚਪੇੜਾਂ ਤੇ ਸ਼ੁਰੂ ਹੋ ਗਿਆ। ਪਹਿਲੇ ਦੱਸਣਾ ਸੀ ਗਾਹਕ ਆਇਆ, ਉਹ ਚੱਲਦਾ ਤਾਂ ਪਿਆ ਯਾਰ, 6 ਸਾਲ ਹੋ ਗਏ ਨੇ, ਤੂੰ ਜੋੜੀ ਨਹੀਂ ਵੇਚ ਸਕਿਆ। ਉਹ ਤੈਨੂੰ ਇੱਕ ਸਕੀਮ ਦੱਸਾਂ? ਹਾਂ। ਕੰਨ ਇੱਧਰ ਕਰ, ਚੁੱਪ ਕਰਕੇ ਅੱਧਾ ਘੰਟਾ ਖਾਰਿਸ਼ ਕਰੀ ਜਾ, ਖਾਰਿਸ਼ ਵਾਲਾ ਬੱਕਰਾ ਲੈਂਦਾ ਕੋਈ ਨਹੀਂ। ਉਹ ਮੈਨੂੰ ਇੱਕ ਗੱਲ ਤੇ ਦੱਸ। ਹਾਂ। ਬਹਾਨੇ ਬਹਾਨੇ ਕਿਤੇ ਸੱਚੀ ਮੁੱਚੀ ਖਾਰਿਸ਼ ਤੇ ਨਹੀਂ ਕਰ ਰਿਹਾ? ਉਹ ਨਹੀਂ, ਉਹ ਖਾਰਿਸ਼ ਕਰਨੀ ਹੋਵੇ ਤੇ ਮੈਂ ਮੰਜੀ ਦੇ ਪਾਵੇ ਨਾਲ ਕਰ ਲੈਣਾ। ਭਾ ਇਹ ਤੇ ਦੱਸ, ਕੁਰਬਾਨੀ ਤੋਂ ਬਾਅਦ ਅਸੀਂ ਜਾਣੇ ਕਿੱਥੇ? ਬੇਟਾ ਸੀਖਾਂ ਤੇ ਚੜ ਕੇ ਇਹਨਾਂ ਦੇ ਮੇਦੇ 'ਚ। ਓਏ ਉਧਰ ਵੇਖ, ਉਹ ਚੱਲੇ ਆ। ਸ਼ੁਕਰ ਆ ਚੱਲੇ ਆ, ਕਿੰਡੀ ਬੋਂ ਡਈ ਸੀ ਇਹਨਾਂ ਕੋਲੋਂ। ਈਦ ਮੁਬਾਰਕ ਬਾਈ। ਭਾਈਨ ਕੈਮਰਾ ਅਸਲੀ ਆ ਤੇ ਇਧਰ ਨੂੰ ਮਾਰੋ ਜਰਾ, ਇਧਰ ਨੂੰ। ਮੇਰੀ ਕਟਿੰਗ ਵੇਖ ਲਓ, ਇਹ ਹੁਣ ਮੁੰਡਿਆਂ ਨੇ ਕਰਾਉਣੀ ਆ। ਓਏ ਮਾਫੀ ਦੇ ਦੇ ਹਕੀਮ, ਪਤਾ ਨਹੀਂ ਕਿਹੜੀਆਂ ਦਵਾਈਆਂ ਦੇ ਰਿਹਾ, ਆਪਣੀ ਡਿਗਰੀ ਚੈੱਕ ਕਰਾ। 5 ਮਿੰਟ ਪਹਿਲੇ ਜਿਹਨੂੰ ਦਵਾਈ ਦੇ ਕੇ ਆਇਆ ਸੀ ਉਹਦਾ ਹਾਲ ਵੇਖ। ਇਸ ਈਦ ਤੇ ਮੈਂ ਤੈਨੂੰ ਆਖੀ ਮਾਰ ਸਕਦਾ, ਕਿਉਂਕਿ ਮਰਨ ਵਾਸਤੇ ਸਿੰਘ ਇਜ਼ ਕਿੰਗ ਹੈ ਨਹੀਂ। ਥਾਰਿਆਂ ਨੂੰ ਮੁਮਰ ਆਨੇ ਆਲੂ ਈਦ ਮੁਬਾਰਕ ਹੋਵੇ। ਕੋਨੂੰ ਆਲੂ ਵੀ ਈਦ ਮੁਬਾਰਕ ਹੋਵੇ ਜੀ। ਲੋ ਜੀ, ਤੁਸੀਂ ਸੋਚਦੇ ਹੋਣੇ ਆ ਇਹ ਸੁੱਤਾ ਕਿ ਮਰਿਆ। ਓਏ ਪਾਗਲੋ, ਸੁੱਤਾ ਮਰਿਆ ਇਹ ਕੀ ਹੁੰਦਾ? ਇਹੀ ਵੇਲਾ ਸਾਡੇ ਰੈਸਟ ਕਰਨ ਦਾ, ਮੁੜ ਕੇ ਅੱਗੇ ਬੜਾ ਔਖਾ ਸਫ਼ਰ ਹੈ। ਦੱਸੋ ਕਹਿੰਦੇ ਪਾਗਲ ਆ, ਸਾਨੂੰ ਚੁੱਕ ਚੁੱਕ ਕੇ ਥੱਲੇ ਲਾ ਰਹੇ ਨੇ, ਭਲਾ ਤੁਸੀਂ ਘੀਸੀ ਲਵਾ ਲਓ। ਚੁੱਕੋ ਚੁੱਕੋ, ਆਰਾਮ ਨਾਲ ਚੁੱਕੋ, ਅੱਲਾ ਤਨ ਵੀ ਚੁੱਕੇ। ਅਰੇ ਭਾਈ ਐਸੇ ਹੀ ਉਤਾਰੇਂਗੇ, ਕਾਰਪੇਟ ਤੋਂ ਵਿਛਾਇਆ ਨਹੀਂ। ਮੈਂ ਮੂੰਹ ਇਸ ਲਈ ਲਗਾਇਆ ਕਿ ਮੈਂ ਹਰ ਸਾਲ ਸਿਰਫ ਰੇਟ ਹੀ ਪੁੱਛਣੇ ਹੁੰਦੇ ਆ। ਦੱਸੋ ਵਿਹੜੇ ਦਾ 5 ਲੱਖ ਰੁਪਇਆ ਮੰਗ ਰਹੇ ਨੇ। ਮੈਂ ਕਿਹਾ ਕਾਹਦਾ 5 ਲੱਖ, ਵਿਹੜਾ ਜ਼ਿਮਨੀ ਇਲੈਕਸ਼ਨ ਤੇ ਖਲੋਤਾ। ਦੱਸੋ ਇੰਨਾ ਰੇਟ ਇਹ ਵਾਈਟ ਹਾਊਸ 'ਚ ਪਲਦਾ ਰਿਹਾ ਵਾ। ਯਾਰ ਮੈਂ ਤੇ ਅੱਬੂ ਨਾਲ ਚੱਕਰ ਲਾਉਣ ਆਇਆ ਸੀ, ਤੇ ਰੇਟ ਸੁਣ ਕੇ ਮੇਰੇ ਅੱਬੂ ਨੂੰ ਚੱਕਰ ਆ ਗਏ। ਮੇਰੇ ਕੋਲ 2 ਛੋਟੇ ਵਿਹੜੇ ਸੀ, ਮੈਂ ਦੋਵਾਂ ਨੂੰ ਜੋੜ ਕੇ ਇੱਕੋ ਵੱਡਾ ਵਿਹੜਾ ਬਣਾ ਲਿਆ ਵਾ। ਅਸੀਂ ਹੁਣੇ ਤੋਂ ਹੀ ਜ਼ਿਆਦਾ ਰੇਟ ਇਸ ਲਈ ਮੰਗ ਰਹੇ ਹਾਂ ਕਿ ਈਦ ਦੇ ਆਉਣ ਤੱਕ ਤੁਸੀਂ ਕਮੇਟੀਆਂ ਕਮੂਟੀਆਂ ਇਕੱਠੀਆਂ ਕਰ ਲਓ। ਭਾਜੀ ਜਾਨਵਰ ਪਾਲਣਾ ਕੋਈ ਸੌਖਾ ਕੰਮ ਨਹੀਂ, ਇਹਦੇ ਨਾਲ ਬੰਦੇ ਨੂੰ ਆਪ ਜਾਨਵਰ ਬਣਨਾ ਪੈਂਦਾ। ਲੋਕੀ 2-2 ਲੱਖ ਦਾ ਜਾਨਵਰ ਲੈ ਲੈਂਦੇ ਆ, ਤੇ ਜਦੋਂ ਸਾਡੇ ਵਰਗਾ ਗਰੀਬ ਚਿੰਚੀ ਵਾਲਾ ਡਬਲ ਕਿਰਾਇਆ ਮੰਗ ਲਏ ਤੇ ਪਤਾ ਨਹੀਂ ਕਿਹੜੀ ਮੌਤ ਪੈ ਜਾਂਦੀ ਆ। ਆਹ ਪਿਛਲੇ ਸਾਲ ਇੱਕ ਬੰਦੇ ਨੇ 6 ਲੱਖ ਦਾ ਵਿਹੜਾ ਲਿਆ ਤੇ ਕਿਸੇ ਚਿੰਚੀ ਵਾਲੇ ਨਾਲ ਗੱਲ ਨਹੀਂ ਬਣੀ। ਐਸਾ ਭੁੱਖਾ ਸ਼ਖਸ ਮੈਂ ਜ਼ਿੰਦਗੀ 'ਚ ਨਹੀਂ ਵੇਖਿਆ, ਵਿਹੜੇ ਤੇ ਬਹਿ ਕੇ ਘਰ ਚਲਾ ਗਿਆ। ਨਾਜ਼ਰੀਨ, ਹਰ ਸਾਲ ਮਹਿੰਗਾਈ ਦੀ ਵਜ੍ਹਾ ਤੋਂ ਆਵਾਮ ਵੀ ਰੋਂਦੀ ਆ ਤੇ ਵਪਾਰੀ ਵੀ ਰੋਂਦੇ ਆ, ਮਗਰ ਜਾਨਵਰਾਂ ਦੇ ਆਂਸੂ ਕਿਸੇ ਨੇ ਨਹੀਂ ਵੇਖੇ। ਕੈਮਰਾਮੈਨ ਮੁਨੀਰ ਝੋਟੇ ਦੇ ਨਾਲ, ਕਾਸ਼ੀ ਦੁੰਬਾ, ਜੀਓ ਤੇਜ਼, ਕਰਾਚੀ। ਕੀ ਸੂਰਤ ਹਾਲ ਆ ਜਨਾਬ? ਜੇ ਅੱਜ ਵਪਾਰੀ ਬਦੀਦ ਆ ਤੇ ਕੱਲ ਤੇ ਬਕਰਾ ਈਦ ਆ, ਅੱਜ ਆਖਰੀ ਦਿਨ ਨਾ ਵਪਾਰੀ ਵੇਚ ਕੇ ਜਾਣਗੇ ਜਾਂ ਇਹਨਾਂ ਨੂੰ ਦੱਬ ਕੇ ਜਾਣਗੇ ਕਿ ਅਗਲੇ ਸਾਲ ਹੋਰ ਵੱਡੇ ਹੋ ਜਾਣਗੇ? ਮਾਸ਼ਾ ਅੱਲਾ ਜੀ, ਤੁਹਾਡੀ ਤੇ ਸਟੂਡੀਓ 'ਚ ਬਹਿ ਕੇ ਇੰਨੀ ਨਜ਼ਰ ਕੰਮ ਕਰ ਰਹੀ ਹੈ। ਮੇਰਾ ਇਹ ਹਾਲ ਆ, ਮੈਂ ਇੱਕ ਵਪਾਰੀ ਨੂੰ ਪੁੱਛਿਆ ਬੱਕਰਾ ਕਿੰਨੇ ਦਾ, ਕਹਿੰਦਾ ਭਾਈ ਵਿਹੜਾ ਵਾ। ਇਸ ਲਈ ਐਕਚੁਅਲੀ ਮੈਨੂੰ ਰੇਟਾਂ ਦਾ ਸਹੀ ਅੰਦਾਜ਼ਾ ਨਹੀਂ ਹੋ ਰਿਹਾ, ਤੁਸੀਂ ਕਿਸੇ ਹੋਰ ਨੁਮਾਇੰਦੇ ਨੂੰ ਵੀ ਪੁੱਛ ਲਓ। ਤੁਹਾਨੂੰ ਠੰਡੀ ਜੀ ਬੋਤਲ ਪੀਣੀ ਚਾਹੀਦੀ ਆ। ਤੇ ਸਾਡੇ ਨਾਲ ਇੱਕ ਬਾਬਾ ਜੀ ਆਨਲਾਈਨ ਹੈਗੇ ਆ। ਤੋਬਾ, ਇੰਨੀ ਮਹਿੰਗਾਈ ਆ, ਮੈਂ ਸੋਚਣ ਡਿਆ ਜਾਂ ਵਿਹੜਾ ਲੈ ਲਾਂ ਜਾਂ ਘਰ ਬਣਾ ਲਾਂ। 10 ਲੱਖ ਦਾ ਵਿਹੜਾ ਬੰਦਾ ਮਰਦੇ 5 ਲੱਖ ਮਿਲਦਾ? ਨਜ਼ਰੀਨ, ਸਾਡਾ ਰੱਬ ਤਾਂ ਮੁਲਤਾਨ ਹੋ ਗਿਆ, ਉੱਥੇ ਵੇਖਦੇ ਆ ਕਿੰਨਾ ਕੁ ਸੇਕ ਹੈਗਾ। ਦੀ ਮੈਂ ਇੱਥੇ ਮੰਦੀ 'ਚ ਖੜਾ ਹੂੰ ਤੇ ਇੱਥੇ ਹਰ ਪਾਸੇ ਬਹੁਤ ਅੱਧ ਲੱਗੀ ਆ,
लोकी आते जा रहे ने तकी जा रहे ने लेकिन सौदा अभी तक इधर कोई भी नहीं हुआ जो ही कोई बिका मैं तो अनु फौरन हाँ जी तुसी फौरन ना दसो मैं ही तो बात अनु आप ही पूछ लांगा एक भाई कोलो वैड़े दा 15 लाख मंगया मैंने जुगता मारन लग पे मैनू कहंदे इहदे च BMW दा इंजन आ मैं वड्डे मूंह वाला बकरा लभ रहा वा ताकि सारे महल्ले वाले दे मैं मूंह बंद कर सकां कि वेख लो मेरे नाल भी वड्डा मूंह किसे दा हैगा लगता है कि रिकॉर्ड भी मेरे नाल ही रहना बकरा दे आम आदमी दी पहुंच चू इंज निकलिया जिवें यूनस खान टीम चू नहीं निकलिया होना भी इंज चाहिदा सी घरों ते मैं वेड़ा लेन आया सी लेकिन हुन मैं लीला लेके चला जे लीले जी ने पैसे लेके आया हुंदा ते मेरे ख्याल च मैनू घर केले लेके जाने पैने सी नाजरीन बकरे पट्ठे वेख के खुश हुंदे ने ते बच्चे बकरे दे कन्न खिंच के खुश हुंदे ने इसलिए मंडियां दे विच लिख के लाना चाहिए कि बकरों को बच्चों की पहुंच से दूर रखें भावे को बकरा लेना होवे भावे कोई वेड़ा ते बच्चे छड़ दे नहीं माँ प्यो दा खेड़ा कैमरामैन शरीफ मुड्डी दे नाल जरीना छुरी जियो तेज इस्लामाबाद मैं नहीं जाना वे कन तो फड़ ली मैं साइकिल चोर हां ओ पुत जानवरा नाल जुलम नहीं खरीदा प्यार नाल ला शुक्र है इंसान च एक बंदा भी है मैं भी नहीं जाना मैं अम्मी नु दस के नहीं आया मेरा 2 लाख मंगदे पए ने जरा मेरे अल फोकस ते करो पूरा साल इन्हां ने मैनू कोई पट्ठा नहीं पाया हमसायां दे खेतां च छड़ दिंदे सी भाई जान इस वारी बच्चियां नू बकरा जरूर लैके देना पिछली वारी कईयां ने छणकना लैके दित्ता सी ओए तू क्यों दंद कड्डन डया दंद ना कड्ड मंडी च दंद कड्डेगा तो सौदा हो जाऊगा वैसे भी तेरे नाल सोने मेरे आ अच्छा अच्छा नहीं गल्ला करदा मेरा मूंह तो छड़ दे दसो यार कैसी जमहूरियत ते जानवर गल भी नहीं कर सकदा अच्छा अच्छा मेरा गाहक आ गया चौधरी किन्ने पैसे आ दे सिर्फ 1 लाख है बेटा तेनू 1 लाख लानता ही देगा यार ये तो बहुत रेट है तुसा की देंदे हो 10,000 ये थोड़ा है और मेरा नहीं है तेरा रेट लाउंडे ही मैं मुंह इसलिए लगाया कि मैं हर साल सिर्फ रेट ही पूछने आंदे है दसो वैड़े दा 5 लाख रुपया मांग रहे ने मैं क्या कहदा 5 लाख वैड़ा जिमनी इलेक्शन दे खलोता दसो इना रेट ये वाइट हाउस च पलदा रहा वा यार मैं ते अबू नाल चक्कर लान आया सी तेरे रेट सुन के मेरे अबू नाल चक्कर आ गए मेरे कोल 2 छोटे वैड़े सी मैं दोवां नु जोड़ के इको वड्डा वैड़ा बना लिया वा असि हुने तो ही ज्यादा रेट इसलिए मांग रहे हैं कि ईद दे आउन तक तुसी कमेटियां कमूटियां इकट्ठियां कर लो भाजी जानवर पालना कोई सौखा काम नहीं इहदे नाल बंदे नु आप जानवर बनना पैंदा लोकी 2-2 लाख दा जानवर लै लैंदे आ ते जो साडे वर्गा गरीब चिंची वाला डबल किराया मंग ले ते पत्नी केड़ी मौत पै जांदी है आ पिछले साल एक बंदे ने 6 लाख दा वैड़ा लिया ते किसे चिंची वाले नाल गल नहीं बनी ऐसा भुखा शख्स मैं जिंदगी च नहीं वेख्या वैड़े ते बह के ही घर चला गया नाजरीन हर साल महंगाई की वजह तो आवाम भी रोंदी आ ते व्यापारी भी रोंदे आ मगर जानवरों के आंसू किसे ने नहीं वेखे कैमरामैन मुनीर झोटे दे नाल काशी दुंबा जियो तेज कराची की सूरत हाल है जनाब जे अज व्यापारी बदीद आ ते कल ते बकरा ईद आ अज आखरी दिन ना व्यापारी वेच के जानगे या इन्हां नूं दब के जानगे के अगले साल होर वड्डे हो जानगे माशाअल्लाह जी ताडी ते स्टूडियो च बह के इन्नी नजर काम कर रही है मेरा ये हाल आ मैं एक व्यापारी नूं पुछया बकरा किन्ने दा कहंदा भाई वैड़ा वा इसलिए एक्चुअली मैनूं रेटां दा सही अंदाजा नहीं हो रहा तुसी किसे होर नुमाइंदे नूं भी पुछ लो तुहानूं ठंडी जी बोतल पीनी चाहीदी आ ते साडे नाल इक बाबा जी ऑनलाइन हैगे आ तोबा इन्नी महंगाई आ मैं सोचन डिया या वैड़ा लै लां या घर बना लां 10 लाख दा वैड़ा बंदा मरदे 5 लाख मिलदा नजरीन साडा रब तां मुल्तान हो गया उत्थे वेखदे आ किन्ना कु सेक हैगा ਦੀ ਮੈਂ ਇੱਥੇ ਮੰਦੀ ਵਿੱਚ ਖੜਾ ਹੂੰ ਤੇ ਇੱਥੇ ਹਰ ਪਾਸੇ ਬਹੁਤ ਅੱਧ ਲੱਗੀ ਆ ਲੋਕੀ ਆਤੇ ਜਾ ਰਹੇ ਨੇ ਤਕੀ ਜਾ ਰਹੇ ਨੇ ਲੇਕਿਨ ਸੌਦਾ ਅਭੀ ਤੱਕ ਇੱਧਰ ਕੋਈ ਵੀ ਨਹੀਂ ਹੋਆ ਜੋ ਹੀ ਕੋਈ ਬਿਕਾ ਮੈਂ ਤੁਹਾਨੂੰ ਫੌਰਨ ਹਾਂਜੀ ਤੁਸੀਂ ਫੌਰਨ ਨਾ ਦੱਸੋ ਮੈਂ ਇਸ ਤੋਂ ਬਾਅਦ ਤੁਹਾਨੂੰ ਆਪ ਹੀ ਪੁੱਛ ਲਾਂਗਾ ਇੱਕ ਭਾਈ ਕੋਲ ਵਿਹੜੇ ਦਾ 15 ਲੱਖ ਮੰਗਿਆ ਮੈਨੂੰ ਜੁਗਤਾ ਮਾਰਨ ਲੱਗ ਪਿਆ ਮੈਨੂੰ ਕਹਿੰਦਾ ਇਹਦੇ 'ਚ BMW ਦਾ ਇੰਜਨ ਆ ਮੈਂ ਵੱਡੇ ਮੂੰਹ ਵਾਲਾ ਬੱਕਰਾ ਲੱਭ ਰਿਹਾ ਵਾਂ ਤਾਂ ਸਾਰੇ ਮਹੱਲੇ ਵਾਲਿਆਂ ਦੇ ਮੈਂ ਮੂੰਹ ਬੰਦ ਕਰ ਸਕਾਂ ਕਿ ਵੇਖ ਲਓ ਮੇਰੇ ਨਾਲ ਵੀ ਵੱਡਾ ਮੂੰਹ ਕਿਸੇ ਦਾ ਹੈਗਾ ਲੱਗਦਾ ਐਤਕੀ ਰਿਕਾਰਡ ਵੀ ਮੇਰੇ ਨਾਲ ਹੀ ਰਹਿਣਾ ਬੱਕਰਾ ਤੇ ਆਮ ਆਦਮੀ ਦੀ ਪਹੁੰਚ ਚੋਂ ਇੰਜ ਨਿਕਲਿਆ ਜਿਵੇਂ ਯੂਨਸ ਖਾਨ ਟੀਮ ਚੋਂ ਨਹੀਂ ਨਿਕਲਿਆ ਹੋਣਾ ਵੀ ਇੰਜ ਚਾਹੀਦਾ ਸੀ ਘਰੋਂ ਤੇ ਮੈਂ ਵਿਹੜਾ ਲੈਣ ਆਇਆ ਸੀ ਲੇਕਿਨ ਹੁਣ ਮੈਂ ਲੀਲਾ ਲੈ ਕੇ ਚੱਲਾਂ ਜੇ ਲੀਲੇ ਜੀ ਨੇ ਪੈਸੇ ਲੈ ਕੇ ਆਇਆ ਹੁੰਦਾ ਤੇ ਮੇਰੇ ਖਿਆਲ 'ਚ ਮੈਨੂੰ ਘਰ ਕੇਲੇ ਲੈ ਕੇ ਜਾਣੇ ਪੈਣੇ ਸੀ ਨਾਜ਼ਰੀਨ ਬੱਕਰੇ ਪੱਠੇ ਵੇਖ ਕੇ ਖੁਸ਼ ਹੁੰਦੇ ਨੇ
ਤੇ ਬੱਚੇ ਬੱਕਰੇ ਦੇ ਕੰਨ ਖਿੱਚ ਕੇ ਖੁਸ਼ ਹੁੰਦੇ ਨੇ। ਇਸੇ ਲਈ ਮੰਡੀਆਂ ਦੇ ਵਿੱਚ ਲਿਖ ਕੇ ਲਾਉਣਾ ਚਾਹੀਦਾ ਹੈ ਕਿ ਬੱਕਰੋਂ ਕੋ ਬੱਚੋਂ ਕੀ ਭੌਂ ਸੇ ਦੂਰ ਰੱਖੇ। ਭਾਵੇਂ ਇੱਕ ਬੱਕਰਾ ਲੈਣਾ ਹੋਵੇ, ਭਾਵੇਂ ਕੋਈ ਵਿਹੜਾ, ਤੇ ਬੱਚੇ ਛੱਡਦੇ ਨਹੀਂ ਮਾਂ ਪਿਓ ਦਾ ਖਹਿੜਾ। ਕੈਮਰਾਮੈਨ ਸ਼ਰੀਫ ਮੁੱਢੀ ਦੇ ਨਾਲ ਜ਼ਰੀਨਾ ਛੁਰੀ, ਜੀਓ ਤੇਜ਼, ਇਸਲਾਮਾਬਾਦ। ਟੈਂਕੀਆਂ 'ਚ ਪਾਣੀ ਨਾ ਹੋਵੇ ਤੇ ਨਾਣਾ ਨਹੀਂ ਚਾਹੀਦਾ, ਜੇਬ 'ਚ 2 ਲੱਖ ਨਾ ਹੋਵੇ ਤੇ ਮੰਡੀ ਜਾਣਾ ਨਹੀਂ ਚਾਹੀਦਾ। ਮੈਂ ਸੋਚ ਰਿਹਾ ਕਿ ਘਰ ਦੀ ਫਰਿੱਜ ਵੇਚ ਕੇ ਬੱਕਰਾ ਲੈ ਲਵਾਂ, ਮਗਰ ਫਿਰ ਖਿਆਲ ਆਉਂਦਾ ਵਾ ਕਿ ਬੱਕਰੇ ਦਾ ਗੋਸ਼ਤ ਰੱਖਣਾ ਕਿੱਥੇ ਵਾ। ਇਸ ਲਈ ਫਿਰ ਮੈਂ ਇੱਕ ਨਵਾਂ ਹੀ ਰਿਕਾਰਡ ਸੋਚਿਆ, ਰੋਜ਼ ਮੰਡੀ ਆਓ ਤੇ ਨਜ਼ਰ ਰੱਖੋ ਕਿਹੜਾ ਕਿਹੜਾ ਰਿਸ਼ਤੇਦਾਰ ਬੱਕਰਾ ਲੈ ਕੇ ਜਾ ਰਿਹਾ। ਜਿੰਨੀ ਖਿਦਮਤ ਅਸੀਂ ਬੱਕਰੇ ਦੀ ਕਰਦੇ ਹਾਂ, ਇੰਨੀ ਤਾਂ ਅਸੀਂ ਸਗੇ ਮਾਂ ਪਿਓ ਦੀ ਨਹੀਂ ਕਰਦੇ। ਸੁਬਹਾ ਨੂੰ 4 ਰਸ, ਦੁਪਹਿਰ ਨੂੰ ਮੁਰਗ ਪਲਾਓ ਜਾਂ ਬਰਿਆਨੀ, ਤੇ ਸ਼ਾਮ ਨੂੰ ਮੈਂ ਸ਼ਵਾਰਮਾ ਖਾ ਲੈਣਾ। ਮੇਰੇ ਅੱਬੂ ਕਹਿੰਦੇ ਆ ਏਸੀ ਤੇ ਤੈਨੂੰ ਬੱਕਰਾ ਤੇਲ ਲੈ ਦਿੰਦਾ, ਮਗਰ ਮੇਰਾ ਗੁਰਦਾ ਇੰਨਾ ਮਹਿੰਗਾ ਨਹੀਂ ਵਿਕਣਾ। ਮੇਰਾ ਖਿਆਲ ਹੈ ਜੀ ਕਮ ਸੇ ਕਮ 20-25 ਲੱਖ ਰੁਪਏ ਵਾਲਾ ਬੱਕਰਾ ਹੋਣਾ ਚਾਹੀਦਾ, ਜਿਹੜਾ ਮੈਂ ਕਿਸੇ ਕੋਲੋਂ ਖੋ ਕੇ ਦੌੜ ਜਾ। ਬੱਕਰਾ ਤੇ ਕਦ ਲੱਭ ਗਿਆ, ਮਗਰ ਹੈ ਥੋੜਾ ਜਿਹਾ ਬਦਤਮੀਜ਼, ਮੈਂ ਦੀ ਜਗ੍ਹਾ ਤੇ ਤੂੰ ਤੂੰ ਕਰਦਾ ਰਹਿੰਦਾ। ਪਿਛਲੀ ਈਦ ਤੇ ਸਾਡੇ ਬੈਡੇ ਦੀ ਕੋਈ ਭਾਵ ਚੁੱਕ ਕੇ ਲੈ ਗਿਆ ਸੀ, ਇਸ ਲਈ ਹੁਣ ਬੈਡੇ ਦੇ ਨਾਲ ਅਸੀਂ ਸਿਕਿਉਰਿਟੀ ਗਾਰਡ ਵੀ ਲਿਆ। ਦੱਸੋ ਯਾਰ, ਸਵੇਰ ਦਾ ਸਾਡੇ ਪਿੱਛੇ ਪਿਆ ਉੱਲੂ ਦਾ ਪੱਠਾ, ਪੱਠੇ ਪੁੱਠੇ ਪਾਉਂਦਾ ਕੋਈ ਨੀ, ਇਕੱਠੇ ਕੁੱਠੇ ਕਰੀ ਜਾ ਰਿਹਾ। ਚਲੋ ਬਈ, ਸਿਗਨਲ ਹੋ ਗਿਆ, ਅਗਲੇ ਚੌਂਕ 'ਚ ਚੱਲੋ, ਇਹਦੀ ਭੂਆ ਬੈਠੀ ਹੈ ਨਾ ਉੱਥੇ। ਯਾਰ ਮੇਰੀਆਂ ਤੇ ਤੋੜ ਤੋੜ ਕੇ ਲੱਤਾਂ ਥੱਕ ਗਈਆਂ ਨੇ। ਤੇ ਮਾਮਾ ਅਸੀਂ ਮੋਟਰਸਾਈਕਲ ਤੇ ਜਾਣ ਡੇ ਆ। ਬਾਜੀ ਫੇਰ ਪਿੱਛੇ ਆ ਗਿਆ ਜੇ, ਤੂੰ ਦੁਆ ਕਰ ਕਿਸੇ ਟਾਈਮ ਮੇਰੇ ਅੱਗੇ ਆ ਜਾਏ। ਯਾਰ ਕਿਸੇ ਕੋਲ ਵਜ਼ੀਰੇ ਆਲਾ ਸ਼ਬਾਜ਼ ਸ਼ਰੀਫ ਦਾ ਨੰਬਰ ਹੈਗਾ। ਕੀ ਕਹਿਣਾ ਭਾਜੀ? ਉਹਨੂੰ ਕਹਿਣਾ ਜ਼ਰਾ ਇਹਦਾ ਵੀ ਨੋਟਿਸ ਲਵੇ। ਉਹ ਇਮਰਾਨ ਤੂੰ ਤੰਗ ਆਏ ਹੋਇਆ, ਅਸੀਂ ਇਸ ਇਨਸਾਨ ਤੂੰ ਤੰਗ ਆਏ ਹੋਇਆ। ਯਾਰ ਮੈਨੂੰ ਸਮਝ ਨਹੀਂ ਆਉਣ ਡਈ, ਇਹਦੇ ਕੋਲ ਅਸੀਂ ਡਰਦੇ ਕਿਉਂ ਪਏ ਆ? ਇਹਦੇ ਕੋਲੋਂ ਨਹੀਂ, ਇਹਦੇ ਅਸਲੇ ਕੋਲੋਂ ਡਰ ਲੱਗਣ ਡਿਆ। ਚੁੱਕਰ ਆ ਯਾਰ, ਲੱਗਦਾ ਹੁਣ ਜਾਨ ਛੁੱਟ ਗਈ। ਨਾ ਪੁੱਤਰ, ਉਦੋਂ ਤੱਕ ਜਾਨ ਨਹੀਂ ਛੁੱਟਣੀ ਜਦੋਂ ਤੱਕ ਇਹ ਸ਼ੈਤਾਨ ਖੁੱਲਾ ਫਿਰਦਾ। ਮੈਂ ਹਿਸਾਬ ਲਾ ਲਿਆ, ਇਹ ਨਹੀਂ ਸਾਨੂੰ ਟਿਕਣ ਦੇਗਾ। ਤੂੰ ਵੇਖੀ ਇਸ ਈਦ ਤੇ ਇਹਨੂੰ ਇੰਨਾ ਘਾਟਾ ਪੈਣਾ, ਅਗਲੇ ਸਾਲ ਬੱਕਰੇ ਨਹੀਂ ਪੱਠੇ ਵੇਚੇਗਾ। ਮੇਰੀ ਬੱਸ ਹੋ ਗਈ ਆ। ਬੇਟਾ ਲੱਗ ਗਿਆ ਈ ਟੈਗ, ਹੁਣ ਤੇ ਪੁੱਤ ਤੂੰ ਕਿਸੇ ਟੂਲ ਪਲਾਜ਼ੇ ਤੇ ਵੀ ਨਹੀਂ ਰੁਕੇਗਾ। ਕਾਸ਼ੀ ਪਿੱਛੇ ਹੋਈ ਆ? ਕਿਉਂ, ਇਹੋ ਜਿਹੇ ਬੱਕਰੇ ਪਹਿਲੇ ਢੁੱਡ ਮਾਰਦੇ ਫਿਰ ਫ੍ਰੀ ਹੋ ਜਾਂਦੇ। ਬੰਦਾ ਬਣ ਜਾ ਓਏ, ਮੇਰੇ ਤੇ ਗਲਤ ਤੋਹਮਤਾਂ ਲਾਉਣ ਡਿਆ। ਕਾਸ਼ੀ ਦੇਖਿਆ ਨਾ, ਮੈਂ ਢੁੱਡ ਮਾਰ ਕੇ ਤੇਰੀ ਧੁੰਨੀ ਪਾੜ ਦਿੱਤੀ ਏ। ਕਾਸ਼ੀ ਵੇਖਿਆ ਨਾ, ਯਾ ਅੱਲਾ, ਇਸ ਦੁਨੀਆ ਤੇ ਕੁਛ ਨਹੀਂ ਰਹਿ ਗਿਆ, ਨਾ ਚੋਕਰ, ਨਾ ਦਾਣੇ, ਨਾ ਪੱਠੇ, ਬਸ ਇੱਕ ਹੈਲਮਟ ਵਾਲਾ ਉੱਲੂ ਦਾ ਪੱਠਾ ਰਹਿ ਗਿਆ। ਜੰਗਾ ਬਲਾ ਅੱਗੇ ਦਾ ਹਿਸਾਬ ਲਾਉਣ ਡਿਆ ਸੀ, ਮੈਨੂੰ ਭੁਲਾ ਦਿੱਤਾ। ਕੀ ਗੱਲ ਭਾਜਨ, ਬੱਕਰਾ ਚਾਹੀਦਾ? ਤੇਰੇ ਕੋਲ ਤੇ ਇੱਕ ਹੀ ਆ ਜਨਾਬ, ਇੱਕ ਹੀ ਬਹੁਤ ਆ, ਇਹਦਾ ਕੱਲੇ ਦਾ ਰੇਟ 10 ਦੇ ਬਰਾਬਰ ਆ। ਤੇ ਇਹ ਤੁਹਾਡੇ ਭਾਈਵਾਲ ਨੇ? ਨਹੀਂ, ਪਹਿਲੇ ਬੱਕਰੇ ਸੀ, ਆ ਹੁਣੇ ਇਨਸਾਨ ਬਣੇ ਆ। ਸਵੇਰ ਦਾ ਮੇਰੇ ਦੰਦ ਹੀ ਵਿਖਾਈ ਜਾਂਦਾ, ਮਾਮਾ ਰੇਟ ਹੀ ਘੱਟ ਕਰ ਲਾ, ਮੇਰੇ 4 ਦੰਦ ਵਿਖਾ ਕੇ 1,40,000 ਮੰਗ ਲੈਣਾ ਵਾ। ਕੀ ਹਾਲ ਆ ਚਾਚਾ? ਤੂੰ ਸੁਣਾ, ਇੱਕ ਬੱਕਰਾ ਲੈਣਾ ਕਿੱਥੋਂ ਮਿਲੇਗਾ? ਬਾਹਰੋਂ ਬੈਂਕ ਤੋਂ। ਦਿਆ ਕੀ ਆ? ਕੁੱਕੜੀਆਂ। ਸੋਹਣਿਆ ਥੋੜਾ ਪਾਣੀ ਪਿਆ ਦੇ, ਜ਼ਾਲਮਾ ਥੋੜਾ ਜੰਤਰ ਖਵਾ ਦੇ। ਯਾਰ ਮੇਰਾ ਗਾਣਾ ਪਸੰਦ ਨਹੀਂ ਆਇਆ ਤੁਹਾਨੂੰ? ਹਾਲਾਂਕਿ ਹਮੇਸ਼ ਨਾਲੋਂ ਤੇ ਸੋਹਣਾ ਗਾਇਆ ਸੀ। ਮੇਰੇ ਖਿਆਲ 'ਚ ਇਹਨਾਂ ਨੂੰ ਬੱਕਰਾ ਰਾਗ ਦੀ ਸਮਝ ਨਹੀਂ ਹੈਗੀ। ਮੇਰਾ ਤਾਂ ਉਦਾਂ ਲੱਗਾ ਜੇ। ਓਏ ਭਾ, ਇਹ ਕਿਹੜੇ ਇਲਾਕੇ ਦਾ ਬੱਕਰਾ ਵਾ ਜਨਾਬ? ਤੁਸੀਂ ਕੁਰਬਾਨੀ ਕਰਨੀ ਹੈ ਜਾਂ ਕਿਸੇ ਮੇਲੇ 'ਚ ਲਵਾਉਣਾ ਵਾ? ਜਨਾਬ ਇਹ ਦੋਵਾਂ ਦੇ ਲਾਇਕ ਨਹੀਂ। ਏਡੀ ਵੱਡੀ ਰੱਸੀ ਆ, ਫਿਰ ਮੈਨੂੰ ਕੰਨ ਤੂੰ ਫੜਿਆ? ਦੱਸੋ, ਜਾਨਵਰ ਇਹ ਆ ਕਿ ਮੈਂ ਆ? ਯਾਰ ਤੂੰ ਮੈਨੂੰ ਘਰ ਦਾ ਡਰੈਸ ਦੇ ਦੇ, ਮੈਂ ਆਪੇ ਆ ਜਾਂਦਾ ਵਾ। ਓਏ ਇਹਨੂੰ ਕਹਿ ਦੇ ਮੈਂ ਨਹੀਂ ਹਾਰ ਪਵਾਉਣਾ। ਓਏ ਦਵਾ ਹੋ ਜਾ, ਮੈਂ ਨਹੀਂ ਪਵਾਉਣਾ। ਆ ਵੱਡੇ ਭਾਏ ਨੇ ਆ ਬੱਕਰੇ ਦੇ ਗਲੇ 'ਚ ਹਾਰ ਕਿਉਂ ਪਾਉਂਦੇ ਆ? ਬੇਟਾ ਇਹ ਹਾਰ ਨਹੀਂ, ਕਸਾਈ ਵਾਸਤੇ ਬਾਰ ਕੋਡ ਆ। ਉਹ ਕਾਹਦੇ ਵਾਸਤੇ? ਇੱਥੋਂ ਰੱਖ ਕੇ ਚੋਰੀ ਫੇਰਨੀ ਹੈ। ਲੈ ਲੈ ਭਾਏ ਨੇ, ਮੇਰੇ ਤੋਂ ਹੱਥ ਚੁੱਕ ਲਓ, ਜਿੱਥੇ ਤੁਸੀਂ ਰੱਖੇ ਆ ਇੱਥੇ ਮੈਂ ਪੈਸੇ ਰੱਖਦਾ ਵਾਂ। ਜਿੰਨਾ ਮੈਂ ਤੇ ਇਸ ਲਈ ਹੱਥ ਰੱਖਿਆ ਸੀ ਕਿ ਮੈਨੂੰ ਪਤਾ ਲੱਗਾ ਤੂੰ ਪਿਛਲੇ ਸਾਲ ਯਤੀਮ ਹੋ ਗਿਆ ਸੀ,